चढ़ने थोड़ा जा, लोग थले दी भी जा रहे हैं, पर मैं सोच रहा उत्तों की जाने, उत्तों की ज्यादा स्वाद आऊगा। बैठने वाले बेंच आ जाओ जिन्हें बैठना। मैं नहीं लगता भी कश्मीर तो लैके कन्याकुमारी तक उस बंदे ते कोई प्राउड ना करता हो इंडिया दे विच। श्रीकाल, स्वागत करते हैं थोड़ा नवे दिन ते नवी वीडियो दे विच। मैं राती पहुँच गया सी, ये होस्टल है, मैं जगह का नाम मैनशन कर देना थले, इमोशन प्राइवेट रूम्स इस होस्टल का नाम है। ठंड काफ़ी हो गई है, कल सारी रात स्नो हो रही थी, पर मैनू हुण थोड़ी थोड़ी आदत पै गई है इत्थे आके कि पहले दिन मैं ज़्यादा मूँह ढक के रखा सी, अज मैं थोड़ा जिहा मूँह जे घट भी ढकूँगा तो मेरा काम चल जाऊगा। मास्क नाल ना मेरा इत्थों नक् चलिया गया उन्हें सवेरे सवेरे मैं देखा। होस्टल काफ़ी वधिया, बस इत्थे एक थोड़ी जी प्रॉब्लम है कि बाथरूम है जिहड़ा काफ़ी छोटा, जिहड़ा टॉयलेट बाथरूम अलग अलग बने और थोड़े छोटे, वो साफ सुथरा बहुत आ। जिहड़ा बैड का साइज़ आ वह भी काफ़ी लम्मा चौड़ा, टावर है यार इत्थे काफ़ी लम्मा वड्डा, मैनू लग्या सी कदे साडे फाजिलका ही इदां दा टावर आ, पर नहीं इत्थे भी काफ़ी लंबा टावर है। खैर फाजिलका वाले नालों लंबा नहीं है, लेकिन डेकोरेशन उहदी काफ़ी ज़्यादा वधिया। राती मैं देखिया सीगा बहुत ज़्यादा लाइटिंग सी, बहुत कैंट सीगा। मेरे प्लैन कुछ ऐसे सीगे यार, लिविव तो अगे जाण दे एक जगह पैंदी और उसका मोकरा करके कुछ हैगा, सो मैं सोचा सी कि उत्थे जावांगे क्योंकि वो एक पिंड आ। मैं वीडियो ही देखा सी, नोमैडिक बॉय की वीडियो देखा सी, काफ़ी वधिया लग्या मैनू। और उहदे नेड़े तेड़े भी खैर पिंड आ, मैं उत्थे ही नहीं, उहदे नेड़े तेड़े कई पिंड आ जिथे कि होस्टल ते होटल अवेलेबल आ। बट मैं जदों मैं इत्थे पता कीता बर्फ इन्नी ज़्यादा पई हुई आ, वह कारपेथियन माउंटेन्स का जिहड़ा एरिया, सो उत्थे राह जिहड़े उदां खोले अपने इंडिया तरह पक्के बंद नहीं हुंदे इत्थे राह, कोई भी हर एक पिंड नूं जाण वाला राह गवर्नमेंट जिहड़ी आ खोलदी आ, वो मतलब उत्थे इक्को ही बस जाती है और सम टाइम वो एक बस भी कैंसल हो जाती है। सो मेरे को वीज़ा ही 20 तक वैलिड आ, सो वीज़ा लेट होगा तो मेरे लिए बहुत ज़्यादा प्रॉब्लम हो जाएगी। सो मैं मान लो मैं चला जाता उत्थे जाके, मान लो इदा की एक दिन दो दिन बस लेट हो गई, सो मेरे लिए काफ़ी जड़े ना वो दो दिन मैनू तंग करे, जो पॉसीबिलिटी हुई तो जरूर जावे। काफ़ी खूबसूरत है यार, थोड़ा जहा सेंट पीटर्सबर्ग टाइप आ, मैं राती जदा जिन्ना क मैंने दिसिया मैं लग रहा है और सेम ही उदा का ही आ। ठंड काफ़ी आ, सो पहला पीवेंगे कावा। ग्लव्स पाने जरूरी है क्योंकि हाथों नाल तुसी काफ़ी काम करने होंगे, सो पालो तो ज़्यादा वधिया। शॉट्स दिखाना मैं तुहानू पिछों लैके ते इत्थों तक दा, बिल्कुल घेंट गया। मैं थोनू दसदा जो थोड़ा प्लैन बनता, हालांकि वीडियो देखने तो बाद काफ़ी जने का दिल करता होंगे तो प्लैन बन भी जाता होंगे। मान लो थोड़ा 10 दिन का टूर आ, 7 दिन का, 5 दिन का, क्योंकि बहुता टाइम नहीं होंगे, क्योंकि जो तुम घूमना ही है तो थोड़े लिए 10 दिन काफ़ी है। जो मैं हूँ ब्लॉगिंग करनी है, सो मैं होर भी मैं एडिटिंग वगैरह तो करके थोड़ा जहा मैं टाइम जरा ना ज़्यादा चाहिए। सो तुम लिविव आके रुको, लिविव 7-8 दिन ला लो, कोई चक्कर नहीं, बहुत सोहना, थोड़ा इतने ज़्यादा दिल लगेगा। होस्टल इन्ने के सस्ते आ, मैं राती 98 ग्रीवियंस पे किए, मतलब 250 इंडियन रुपीस एक रात के, उत्थे मैं कर रहा 400, वो भी घट ही सी, जो ऑनलाइन बुक करते हो तो इन्ने पेंदे आ, उदा बुक करोगे यदा भी 150 ग्रीवियंस कह रहा 400 के करीब, तो 100-150 थोड़ा बच जूगा। ओहो यार क्या प्यारी जगह, मैं करंसी एक्सचेंज भी करवानी है, मेरे को ख़त्म हो गया, मैं जब आया मैं सिर्फ $50 एक्सचेंज कराए थे, सो $50 मेरे चल गए, अज मेरा तीजा चौथा दिन हो गया। बहुत प्यारा यार, ठंड च बैटरी लो होने के चांसिस काफ़ी ज़्यादा हैवी हो जाते हैं। मैं पहला वीडियो दसिया जदों तो बैटरी लो हो जाती है, उस तो बाद जब मैं बंद करके उन्होंने थोड़ी देर जेब पाँगा तो कुछ ना कुछ परसेंट जी ना बढ़ जाती है। तो मैं इतने एक दो जन गल की, वो कहते ज़्यादातर जी गड्डिया इतने पेट्रोल ही आ, बट डीजल भी हैगी है यार। सामने ना एक पार्क आ, उसके बर्फ पई हुई है, बर्फ के जिन्हें भी वो बेंच जे पे हुए वो अद्धे ढके हुए आ, बड़े खूबसूरत लग रहे हैं।
ਇੱਥੋਂ ਦੀ ਇੱਕ ਹੋਰ ਘੈਂਟ ਗੱਲ, ਜਿੰਨੀਆਂ ਵੀ ਸੜਕਾਂ ਹੈਗੀਆਂ ਸੜਕਾਂ ਦੇ ਉੱਤੇ ਨਾ ਟਰੈਮ ਦੀਆਂ ਲਾਈਨਸ ਬਣੀਆਂ ਹੋਈਆਂ, ਸੋ ਤੁਸੀਂ ਉਹਦੇ ਉੱਤੇ ਵੀ ਚੱਲ ਸਕਦੇ ਹੋ, ਗੱਡੀਆਂ ਉਹਦੇ ਉੱਤੇ ਹੀ ਚੱਲਦੀਆਂ, ਬਟ ਜਦੋਂ ਟਰੈਮ ਆਉਂਦੀ ਆ ਤਾਂ ਤੁਹਾਨੂੰ ਸਾਈਡ 'ਤੇ ਹੋਣਾ ਪੈਣਾ, ਨਹੀਂ ਤਾਂ ਕੰਮ ਖਰਾਬ ਹੋ ਜਾਣਾ। ਟਰੈਮ ਬਾਰੇ ਮੈਂ ਤੁਹਾਨੂੰ ਇੱਕ ਖਾਸ ਗੱਲ ਦੱਸਦਾ, ਨਹੀਂ ਮੈਂ ਜਦੋਂ ਟਰੈਮ 'ਚ ਚੜੂੰਗਾ ਨਾ ਉਦੋਂ ਹੀ ਦੱਸੂੰਗਾ ਤੁਹਾਨੂੰ, ਬਹੁਤ ਪ੍ਰਾਊਡ ਵਾਲੀ ਗੱਲ ਆ ਆਪਣੇ ਸਾਰਿਆਂ ਲਈ। ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਉਸ ਬੰਦੇ 'ਤੇ ਕੋਈ ਪ੍ਰਾਊਡ ਨਾ ਕਰਦਾ ਹੋਵੇ ਇੰਡੀਆ ਦੇ ਵਿੱਚ, ਸੋ ਮੈਂ ਉਹਨਾਂ ਦੀ ਕੋਈ ਖਾਸ ਚੀਜ਼ ਤੁਹਾਨੂੰ ਦਿਖਾਊਂਗਾ। ਪਹਿਲਾਂ ਤੁਸੀਂ ਆਹ ਨਜ਼ਾਰਾ ਦੇਖੋ, ਕਿਆ ਖੂਬਸੂਰਤ ਹੈ। ਓ ਹੋ ਹੋ ਹੋ, ਪੈਰ ਬਹੁਤ ਤਿਲਕਦੇ ਇੱਥੇ, ਪਤਾ ਨਹੀਂ ਕੀ ਚੱਕਰ ਆ, ਥੱਲੋਂ ਪੱਕੀ ਜਗ੍ਹਾ ਨਾ ਅਤੇ ਬਰਫ਼ ਜਿਹੜੀ ਨਾ ਉੱਤੇ ਐਂ ਬਿਲਕੁਲ ਪਲੇਨ ਜਿਹਦਾ ਟਾਇਲ ਨਹੀਂ ਹੁੰਦੀ ਆ ਉਸ ਟਾਈਪ ਦਾ ਹੋ ਜਾਂਦਾ ਕੰਮ। ਯਾਰ ਮੈਂ ਥੱਲੋਂ ਦੀ ਇੰਨਾ ਕੁ ਸਮਾਨ ਪਾਇਆ ਨਾ, ਫਿਰ ਵੀ ਜਿਹੜੀ ਇਹ ਸ਼ੀਤ ਲਹਿਰ ਆ ਨਾ ਚੀਰ ਕੇ ਵਿੱਚ ਮੇ ਸੇ ਨਿਕਲਤੀ ਹੋਈ, ਮਤਲਬ ਇੱਦਾਂ ਲੱਗਦਾ ਕਿ ਸਾਲ ਇੱਥੋਂ ਇੱਥੋਂ ਵੜ ਰਹੀ ਆ ਅਤੇ ਆਹ ਬੈਗ ਦੇ ਵਿੱਚ ਵਿੱਚ ਦੀ ਬਾਹਰ ਨਿਕਲ ਰਹੀ ਹੈ। ਹਵਾ ਜਿਹੜੀ ਇੱਥੇ ਚੱਲਦੀ ਹੈ ਨਾ ਯਾਰ, ਜ਼ਿਆਦਾ ਠੰਡ ਤੁਹਾਨੂੰ ਉਸ ਨਾਲ ਵੱਧ ਜਾਂਦੀ ਆ। ਟੈਂਪਰੇਚਰ ਤਾਂ ਅੱਜ ਸਵੇਰ ਦਾ -8 ਆ ਲਿਵੇਵ ਦਾ, ਕੀਵ ਨਾਲੋਂ ਘੱਟ ਆ ਟੈਂਪਰੇਚਰ ਥੋੜ੍ਹਾ ਜਿਹਾ ਇੱਥੇ, ਘੱਟ ਮਤਲਬ ਉੱਤੇ ਨੂੰ ਆ, ਥੋੜ੍ਹਾ ਵੱਧ ਆ ਇੱਦਾਂ ਲਾ ਲਓ, ਮਾਈਨਸ ਦੇ ਵਿੱਚ ਘੱਟ ਕਨਫਿਊਜ਼ਨ ਹੋ ਜਾਂਦੀ ਹੈ। ਸੋ -8 ਆ ਉੱਥੇ ਦਾ, 15-16 ਰਾਤ ਨੂੰ 20 ਵੀ ਸੀਗਾ ਉੱਥੇ, ਬਟ ਇੱਥੇ ਕੀ ਆ ਸੀਨ, ਜਿਹੜੀ ਹਵਾ ਕੀਵ ਨਾਲੋਂ ਜ਼ਿਆਦਾ ਚੱਲ ਰਹੀ ਆ, ਸੋ ਹਵਾ ਜਿਹੜੀ ਆ ਨਾ ਉਹ -8 ਨਹੀਂ ਤੁਹਾਨੂੰ -20-25 ਫੀਲ ਕਰਾਊਗੀ। ਕਿਉਂਕਿ ਜਦੋਂ ਮੈਂ ਮੁਰਮੰਸਕ ਸੀਗਾ ਨਾ, ਮੁਰਮੰਸਕ ਕਿੱਦਾਂ ਸੀਗਾ ਕਿ ਟੈਂਪਰੇਚਰ ਸੀਗਾ +2 -1, ਰਾਤ ਨੂੰ -6-7 ਜਾਂਦਾ ਸੀ ਉੱਥੇ ਤਾਂ। ਸੋ ਉੱਥੇ ਜਦੋਂ ਹਵਾ ਚੱਲਦੀ ਸੀ ਨਾ ਉਹ ਐਂ ਲੱਗਦਾ ਸੀ ਵੀ ਨਹੀਂ ਯਾਰ ਇਹ +2 ਵਾਲਾ ਟੈਂਪਰੇਚਰ ਨਹੀਂ ਆ, ਇਹ -1 ਵਾਲਾ ਹੀ ਲੱਗਦਾ ਸੀਗਾ, ਕਿਉਂਕਿ 2-2 ਤਾਂ ਆਪਣੇ ਵੀ ਹੋ ਜਾਂਦਾ, ਉਨੀ ਠੰਡ ਨਹੀਂ ਲੱਗਦੀ ਕਦੇ। ਸੋ ਇਹ ਚੀਜ਼ ਥੋੜ੍ਹੀ ਜਿਹੀ ਹੈਗੀ ਆ ਇੱਥੇ ਕਿ ਹਵਾ ਜਿਹੜੀ ਹੈ ਨਾ ਉਹ ਠੰਡ ਨੂੰ ਹੋਰ ਜ਼ਿਆਦਾ ਬਹੁਤਾ ਵਧਾ ਦਿੰਦੀ ਆ। ਇਹ ਸੀਰੀਜ਼ ਦੀਆਂ ਵੀਡੀਓਜ਼ ਆ ਨਾ ਜਿਹੜੀਆਂ ਜ਼ਿਆਦਾ ਹੋਣਗੀਆਂ ਕੰਟੀਨਿਊ ਪਾ ਕੇ, ਉਹੀ ਨੈਕਸਟ ਵੀਡੀਓ ਜਿਹੜਾ ਉਹਦਾ ਪਾਰਟ ਬਣ ਜਾਂਦਾ ਸੀ, ਹੈ ਨਾ। ਸੋ ਉਹਦੇ ਨਾਲ ਤੁਹਾਨੂੰ ਵੀ ਨਜ਼ਾਰਾ ਜ਼ਿਆਦਾ ਆਊਗਾ। ਹੁਣ ਬਰਫ਼ ਪਈ ਹੋਈ ਆ, ਸਾਰੇ ਪੱਤਾ ਕੋਈ ਨਹੀਂ ਇਹਨਾਂ ਦੇ ਸਾਰਿਆਂ ਦੇ, ਕਿੰਨਾ ਘੈਂਟ ਲੱਗ ਰਿਹਾ। ਗੂਗਲ ਮੈਪ ਦੇ ਉੱਤੇ ਬਿਲਕੁਲ ਹਰਾ ਹਰਾ ਦਿਖਾਉਂਦਾ, ਜੰਗਲ ਹੀ ਦਿਖਾਉਂਦਾ, ਕਿਉਂਕਿ ਜਦੋਂ ਬਿਲਕੁਲ ਬਰਫ਼ ਖਤਮ ਹੋ ਜਾਂਦੀ ਹੋਊਗੀ ਸਮਰ 'ਚ, ਇਹਨਾਂ ਦੀਆਂ ਸਮਰ ਹੀ ਹੁੰਦੀ ਆ, ਉਦੋਂ ਟੈਂਪਰੇਚਰ ਮਤਲਬ 10-12 ਹੁੰਦਾ +10 ਦਾ, ਸੋ ਉਦੋਂ ਇਹ ਬਿਲਕੁਲ ਹਰੇ ਹਰੇ ਹੋ ਜਾਂਦੇ ਹੋਣਗੇ, ਬਹੁਤ ਘੈਂਟ ਲੱਗਦਾ ਹੋਣਾ। ਕਿਉਂਕਿ ਇਹ ਚੀਜ਼ ਮੈਂ ਰਸ਼ੀਆ ਦੇਖੀ ਆ, ਕਿਉਂਕਿ ਰਸ਼ੀਆ ਜਦੋਂ ਮੈਂ ਗਿਆ ਪਹਿਲੀ ਵਾਰ ਗਿਆ ਉਦੋਂ ਤਾਂ ਬਿਲਕੁਲ 1 ਜੁਲਾਈ ਸੀਗਾ, ਮਤਲਬ ਫੁੱਲ ਸਮਰ ਟੈਂਪਰੇਚਰ ਹੁੰਦਾ ਸੀ 17-18 + ਦਾ। ਔਰ ਜਦੋਂ ਗਿਆ ਸੀ ਮੈਂ ਦੁਬਾਰਾ ਉਦੋਂ ਸਪਤੰਬਰ 'ਚ ਗਿਆ ਸੀਗਾ, ਉਦੋਂ ਵੀ ਟੈਂਪਰੇਚਰ 5-6-7 ਵਾਲਾ ਕੰਮ ਸੀਗਾ, ਮਤਲਬ -1 ਵਾਲਾ ਕੰਮ ਘੱਟ ਸੀਗਾ, ਸਿਰਫ ਮੁਰਮੰਸਕ -1 ਸੀਗਾ ਉਦੋਂ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਜਿੱਦਾਂ ਕੈਮਰੇ 'ਚ ਜਿਹੜੀ ਚੀਜ਼ ਮੈਨੂੰ ਜਿੰਨੀ ਸੋਹਣੀ ਲੱਗ ਰਹੀ ਹੈ, ਉਸ ਤੋਂ ਕਈ ਗੁਣਾ ਜ਼ਿਆਦਾ ਨਜ਼ਾਰਾ ਅੱਖਾਂ ਨਾਲ ਦੇਖਣ ਦਾ ਆਉਂਦਾ, ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਹੁੰਦੀ ਹੈ। ਪਰ ਯਾਰ ਜਿੱਦਣ ਦਾ ਆਇਆ ਨਾ, ਮੈਂ ਹਾਲੇ ਸੂਰਜ ਨਹੀਂ ਦੇਖਿਆ ਇੱਥੇ, ਸ਼ਾਇਦ ਦੇਖਣ ਨੂੰ ਨਾ ਵੀ ਮਿਲੇ। ਖੈਰ ਕੱਲ੍ਹ ਟ੍ਰੇਨ ਦੇ ਵਿੱਚ ਮਿਲਿਆ ਸੀ, ਇੱਕ ਜਗ੍ਹਾ 'ਤੇ ਪਿੰਡ ਜਿਹਾ ਸੀਗਾ, ਮੈਂ ਵੀਡੀਓ ਵੀ ਸ਼ਾਇਦ ਪਾਈ ਆ ਪਿਛਲੀ ਵੀਡੀਓ ਦੇ ਵਿੱਚ, ਉੱਥੇ ਸੂਰਜ ਨਿਕਲਿਆ ਹੋਇਆ ਸੀ, ਹਲਕਾ ਹਲਕਾ ਜਿਹਾ ਚਮਕ ਜਿਹਾ ਰਿਹਾ ਸੀ, ਕਿਉਂਕਿ ਉਦੋਂ ਸੂਰਜ ਢਲ ਰਿਹਾ ਸੀਗਾ, ਸੂਰਜ ਢਲਣ ਦਾ ਟਾਈਮ ਹੋ ਗਿਆ ਸੀ, 4:00 ਵੱਜ ਗਏ, 4:15-4:30 ਹਨੇਰਾ ਹੋ ਜਾਂਦਾ, ਅਤੇ ਉਹ ਬਸ ਉਹ ਥੱਲੇ ਜਿਹੇ ਜਾ ਰਿਹਾ ਸੀਗਾ, ਅਤੇ ਥੋੜ੍ਹਾ ਜਿਹਾ ਨਿਕਲਿਆ ਹੋਣਾ ਵਿਚਾਰਾ, ਕਿਤੇ ਮਿਲ ਗਿਆ ਹੋਣਾ ਉਹਨੂੰ ਕੋਈ ਸਨ ਨਿਕਲਣ ਦਾ। ਰਾਤ ਬਹੁਤ ਸਨੋ ਪਈ ਹੈ ਬਈ ਇੱਥੇ, ਟ੍ਰੈਮ ਸਟੇਸ਼ਨ ਆ ਅਤੇ ਇਹ ਆ ਜੀ ਟ੍ਰੈਮ,
ਉਹ ਪੀਲੀ ਜੀ ਦਿਖ ਰਹੀ ਹੋਣੀ ਜਿਹੜੀ ਤੁਹਾਨੂੰ। ਦੁਬਈ ਦੇ ਵਿੱਚ ਇਹ ਅਲੱਗ ਆ ਕਿ ਉਹਦੇ ਉੱਤੇ ਗੱਡੀਆਂ ਨਹੀਂ ਚੱਲ ਸਕਦੀਆਂ, ਜਿਹੜੀ ਟਰੈਮ ਵਾਲੀ ਰੋਡ ਆ ਸਿਰਫ ਮਤਲਬ ਚੌਂਕ 'ਤੇ ਹੀ ਗੱਡੀਆਂ ਉੱਥੋਂ ਲੰਘਦੀਆਂ, ਮੇਨਲੀ ਜਿਹੜੇ ਵਿਚਾਲੇ ਸੜਕ ਦੇ ਅਲੱਗ ਆ, ਬਟ ਇਹ ਮੇਨ ਵਿਚਾਲੇ ਹੀ ਆ, ਕੋਈ ਚੌਂਕ ਵਾਲਾ ਸੀਨ ਨਹੀਂ ਗਾ, ਨੋਰਮਲ ਰੋਡ 'ਤੇ ਚੱਲਦੀ ਹੈ ਬੱਸ ਟਾਈਪ। ਇਹ 'ਚ ਵੀ ਘੁੰਮਾਂਗੇ, ਇਹਦੇ 'ਚ ਜਦੋਂ ਘੁੰਮਾਂਗੇ ਉਹ ਨੈਕਸਟ ਵੀਡੀਓ ਹੋਵੇ, ਆਹ ਵੀਡੀਓ ਨਾ ਹੋਵੇ, ਵੀਡੀਓ ਇਹੀ ਹੋਊਗੀ। ਲਿਵ ਦਾ ਟੂਰ ਕਰ ਰਹੇ ਹਾਂ ਆਪਾਂ, ਸੋ ਪਾਰਟ ਹੋ ਸਕਦਾ ਦੋ ਤਿੰਨ ਬਣ ਜਾਣ, ਸੋ ਜੁੜੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਬੈਲ ਦਾ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਆਵੇ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜੇ, ਅਤੇ ਤੁਸੀਂ ਨਾਲ ਦੀ ਨਾਲ ਜਿਹੜਾ ਨਾ ਆ ਤਾਂ ਅੰਗੂਠੇ ਵਾਲਾ ਬਟਨ ਨੱਪ ਦਿਓ, ਬਾਕੀ ਤੁਹਾਡੀ ਮਰਜ਼ੀ ਆ। ਸਮਟਾਈਮ ਕੀ ਹੁੰਦਾ ਕਿ ਮੈਂ ਤਾਂ ਐਕਸਪੈਕਟ ਇਹੀ ਕਰਦਾ ਕਿ ਤੁਸੀਂ ਉਹ ਲਾਈਕ ਹੀ ਕਰੋ, ਨਹੀਂ ਵਧੀਆ ਲੱਗਦੀ ਤਾਂ ਤੁਸੀਂ ਡਿਸਲਾਈਕ ਕਰ ਸਕਦੇ ਹੋ। ਬੋਲਣ ਦੇ ਵਿੱਚ ਥੋੜ੍ਹੀ ਤਕਲੀਫ ਆ, ਮਤਲਬ ਹੁਣ ਮੈਂ ਕਿੱਦਾਂ ਸਮਝਾਵਾਂ, ਸਮਝ ਨਹੀਂ ਆ ਰਹੀ, ਬਟ ਤਕਲੀਫ ਆ ਬੋਲਣ ਦੇ ਵਿੱਚ ਕਾਫੀ। ਉੱਤੇ ਚੜ੍ਹਦੇ ਹਾਂ ਥੋੜ੍ਹਾ ਜਿਹਾ, ਲੋਕ ਥੱਲੇ ਦੀ ਵੀ ਜਾ ਰਿਹਾ, ਪਰ ਮੈਂ ਸੋਚ ਰਿਹਾ ਉੱਥੋਂ ਦੀ ਜਾਂਦੇ, ਉੱਥੋਂ ਦੀ ਜ਼ਿਆਦਾ ਸਵਾਦ ਆਊਗਾ। ਤਿਲਕ ਸਕਦੇ ਹਾਂ ਆਪਾਂ ਉੱਤੇ, ਚੜ੍ਹ ਤਾਂ ਰਹੇ ਹਾਂ, ਜ਼ਿਆਦਾ ਬਰਫ ਆ ਇੱਥੇ। ਇਹ ਦੇਖ ਰਹੇ ਹੋ ਬੈਠਣ ਵਾਲੇ ਬੈਂਚ ਆ, ਆ ਜਾਓ ਜਿਹਨੇ ਬੈਠਣਾ ਬੈਠਿਆ ਤਾਂ ਜਾਊ ਪਰ ਉੱਠਿਆ ਨਹੀਂ ਜਾਣਾ।